ਓਹ ਹਾਲ ਦੇਖੋ ਦੋਸਤੋ, ਕਿੰਨਾ ਬੁਰਾ ਹਾਲ ਹੀ ਹੋਇਆ ਪਿਆ। ਇੰਨਾ ਬੁਰਾ ਹਾਲ, ਲੋਕ ਕਰਾਉਂਦੇ ਹੀ ਨਹੀਂ ਸਰਵਿਸ ਜੀ। ਕਈ ਤਾਂ ਦੇਖੋ ਕਿੰਨਾ ਬੁਰਾ ਹਾਲ ਹੋਇਆ। ਪਹਿਲਾਂ ਇਹਨਾਂ ਨੂੰ ਕਹੀ ਜਾਂਦੇ ਵੀ ਕਰਾਓ, ਫਿਰ ਮੁੜ ਕੇ ਜਦੋਂ ਕੂਲਿੰਗ ਘੱਟ ਜਾਂਦੀ ਫਿਰ ਕਰਾਉਂਦੇ। ਦੇਖੋ ਕਿੰਨਾ ਬੁਰਾ ਹਾਲ ਆ। ਉਹਨਾਂ ਨੂੰ ਕਿਹਾ 2 ਕਰਾਇਆ ਕਰੋ। ਦੇਖੋ ਹਾਲ ਆ ਕੋਈ ਏਸੀ ਦਾ। ਦੇਖੋ ਦੋਸਤੋ, ਇਹਨੂੰ ਚੰਗੀ ਤਰ੍ਹਾਂ ਕਰਾਇਆ ਕਰੋ ਦੋਸਤੋ। ਸਰਵਿਸ ਨਾਲ ਇਹਨੂੰ ਮਿਸ ਨਾ ਕਰਿਆ ਕਰੋ। ਘੱਟੋ ਘੱਟ 2 ਤਾਂ ਕਰਾਓ। ਆਹ ਦੇਖੋ ਦੋਸਤੋ, ਆਪਣਾ ਏਸੀ ਲੱਗਿਆ ਹੋਇਆ ਸੀ ਇਹ, ਅਤੇ ਦੇਖੋ ਡਸਟ ਬਹੁਤ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।